Hello students, myself is Gurmeet Singh and today we will discuss the concept of pure mathematics, that is Riemann integration. Riemann was a German mathematician jinne ki kita jis tarah apan us class vich padhde aa rahe hain integral as a limit of sum ja graphically geometrically इंटीग्रेशन का मीनिंग है एरिया टू फाइंड द एरिया अंडर द कर्व्स। तो रीमन ने की किया उन्हें इंटीग्रेशन नो की किया एक अलग तरह नाल रिप्रेजेंट किया एंड दैट हिज अप्रोच इज डिफरेंट फ्रॉम ग्राफिकल अप्रोच। तो फिर भी चलो समझने के लिए आप एक बार ग्राफ्स को यूज करेंगे, थोड़ा कॉन्सेप्ट और तो अच्छी तरह क्लियर हो जाए ना, देन फिर आप आगे जा सकते। ओके तो लेट अस स्टार्ट। लेट एफ ऑफ एक्स बी ए रियल वैल्यू बाउंडेड फंक्शन defined on the interval f of x का देखो कोई real value function है and it is the most important condition। अगर किधर नहीं भी लिखा हुआ है तो understood है इस सारे topic देखो f of x की होएगा bounded function होएगा। तो जिस तरह मैं पहला क्या आपा इन drive करने दे ले graphical approach use करेंगे। okay please concentrate, these are the coordinate axes, x axis, y axis। मेरे को कोई function है तो the graph suppose कर लो this is the graph, the function y is equal to f of x, there it is a, there is b। तो आप मान लो एक्स एक्सिस दे इस कर्व दे विचकार एरिया फाइंड आउट करना है, दिस इज आवर टारगेट। तो व्हाट इज द वे आउट, की करो इन छोटे छोटे रेक्टेंगल दे विच डिवाइड कर लो टोटल एरिया, ऐसा कर लो मतलब छोटे छोटे रेक्टेंगल दे विच इनू सब डिवाइड करो, कल्ले कल्ले रेक्टेंगल दा एरिया फाइंड आउट करके ऐड अप कर दियो, तो आप उस रे नाल एरिया फाइंड आउट कर सकते हैं। जिवें आप इंटीग्रल as limit of sum दे विच करदे हुंदे सी, तो मैं की करदा हां इन्हां नूं छोटे छोटे इंटरवल दे विच डिवाइड कर लिया। ए जिहड़े ए छोटे छोटे सब इंटरवल दे विच मैं डिवाइड कर रहा हां इक तरह नाल पार्टीशन हो, एंड दूसरी गल इह है इहदा गैप जां ए सब इंटरवल दी लेंथ सेम होनी कोई जरूरी नहीं है, हो भी सकदी है नहीं भी हो सकदी, कोई कंपल्शन नहीं है। तो इनू मैं डिवाइड कर लिया, लेट अस से इस पॉइंट का नाम दिता एक्स नॉट, दिस इज योर एक्स वन एक्स टू एंड सो ऑन, लेट अस से जनरल पॉइंट हो गया तुहाडे कोल एक्स आई माइनस वन, दिस इज एक्स आई, दिस इज जनरल इंटरवल एंड सो ऑन, उस तरह ही तुहाडे कोल एक्स एन। तो नाल नाल आपां डिफाइन भी करते, तो फर्स्ट डेफिनेशन इज पार्टीशन, व्हाट इज पार्टीशन की है, तो ए बी इंटरवल थोड़े को लेट जो भी ऊपर अपने को है लेट ए बी बी क्लोज्ड इंटरवल जो भी है, देन पी दिस पी व्हाट अबाउट दिस ए इज इक्वल टू एक्स नॉट लेस देन एक्स वन लेस देन एक्स टू एंड सो ऑन, एक्स आई माइनस वन लेस देन एक्स आई एंड लास्टली एक्स एन इक्वल्स टू बी, दिस इज कॉल्ड पार्टीशन ऑफ द इंटरवल। ठीक है जी, जिस तरह मैं कह रहे हैं इन्हों पर छोटे छोटे रिक्टैंगल दे विच डिवाइड कर लिया, मतलब इस इंटरवल की पार्टीशन होगी एक्स वन एक्स टू up to xn, x naught is nothing but a and xn is b।
ਹੁਣ ਆਪਾਂ ਇਹਦਾ ਏਰੀਆ ਫਾਈਂਡ ਆਊਟ ਕਰਨਾ ਤਾਂ ਉਹਦੇ ਲਈ ਮੈਨੂੰ ਕੀ ਚਾਹੀਦਾ ਇਸ ਇਹ ਬ੍ਰੈਥ ਸਟੈਂਡ ਦੀ ਪਹਿਲਾਂ ਇੰਟਰਵਲ ਇਹਦੀ ਬ੍ਰੈਥ ਇਹ ਹੋਗੀ ਇਹਦੀ ਇਹ ਹੋਗੀ ਇਹਦੀ ਇਹ ਹੋਗੀ ਐਂਡ ਸੋ ਔਨ ਇਹਨੂੰ ਨਾਮ ਦੇ ਦਿਓ ਜੀ ਲੈਟ ਅਸ ਸੇ ਦਿਸ ਇਜ਼ ਡੈਲਟਾ 1 ਦਿਸ ਇਜ਼ ਡੈਲਟਾ 2 ਡੈਲਟਾ 3 ਐਂਡ ਜਨਰਲੀ ਡੈਲਟਾ ਆਈ ਇੱਥੇ ਇਹ ਡੈਲਟਾ ਐਂਡ ਠੀਕ ਇਹ ਇਹਨਾਂ ਸਭ ਇੰਟਰਵਲ ਦੀ ਬ੍ਰੈਥ ਹੋਗੀ ਤੋ ਇਹਨਾਂ ਦੇ ਵਿੱਚੋਂ ਕਿਸੇ ਇੰਟਰਵਲ ਦੀ ਬ੍ਰੈਥ ਸਭ ਤੋਂ ਜ਼ਿਆਦਾ ਨਹੀਂ ਹੋ ਸਕਦੀ ਸਭ ਇੰਟਰਵਲ ਦੀ ਬ੍ਰੈਥ ਮੰਨ ਲਓ ਕੋਈ ਇਸ ਤਰ੍ਹਾਂ ਦਾ ਹੈ ਜਿਹਦੀ ਸਭ ਤੋਂ ਜ਼ਿਆਦਾ ਹੈ ਦੈਟ ਇਜ਼ ਕਾਲਡ ਨੋਮ ਆਫ ਦਾ ਪਾਰਟੀਸ਼ਨ ਤੋ ਆਪਾਂ ਕਹਿ ਸਕਦੇ ਤਾਂ ਲੈਂਥ ਆਫ ਦਾ ਲਾਰਜੈਸਟ ਸਭ ਇੰਟਰਵਲ ਜਿਹੜੇ ਆਪਾਂ ਡਿਵਾਈਡ ਕੀਤੇ ਹੈ ਦੈਟ ਇਜ਼ ਕਾਲਡ ਨੋਮ ਆਫ ਦਾ ਪਾਰਟੀਸ਼ਨ ਵਟ ਇਜ਼ ਨੋਮ ਐਂਡ ਇਟ ਇਜ਼ ਡਿਨੋਟਡ ਐਜ਼ ਇਹਨੂੰ ਇਸ ਤਰ੍ਹਾਂ ਡਿਨੋਟ ਕਰ ਦਿੰਦੇ ਹੈ ਜੀ ਦਿਸ ਇਜ਼ ਨੋਮ ਆਫ ਦਾ ਪਾਰਟੀਸ਼ਨ ਦਾ ਲੈਂਥ ਆਫ ਲਾਰਜੈਸਟ ਸਭ ਇੰਟਰਵਲ largest sub-interval ਦੀ ਜੋ ਲੈਂਥ ਹੋਏਗੀ that is the norm ਲੋ ਜੀ ਤੋ ਪਹਿਲਾ ਰੈਕਟੈਂਗਲ ਇਹ ਹੋ ਗਿਆ ਦੂਸਰਾ ਰੈਕਟੈਂਗਲ ਇਹ ਹੋ ਗਿਆ ਤੀਸਰਾ ਇਹ ਹੋ ਗਿਆ ਚੌਥਾ ਇਹ ਹੋ ਗਿਆ ਪੰਜਵਾਂ ਇਹ ਹੋ ਗਿਆ ਐਂਡ ਸੋ ਇਹ ਜਿੰਨੇ ਵੀ ਰੈਕਟੈਂਗਲਸ ਹੈਗੇ ਆ ਇਹਨਾਂ ਦਾ ਏਰੀਆ ਫਾਈਂਡ ਆਊਟ ਕਰੋ ਇਹ ਤਾਂ ਸਮ ਕਰਦੇ ਸੋ ਏਰੀਆ ਫਾਈਂਡ ਆਊਟ ਕਰਨ ਦੇ ਲਈ ਠੀਕ ਹੈ ਆਪਾਂ ਬ੍ਰੈਥ ਤੋਂ ਮਿਲ ਗਈ ਹੁਣ ਆਪਾਂ ਨੂੰ ਇਹਦੀ ਹਾਈਟ ਵੀ ਚਾਹੀਦੀ ਹੈ ਤੋ ਹਾਈਟ ਕਿੰਨੀ ਹੋਏਗੀ ਲਿਸਨ ਐਕਚੁਅਲ ਦੇ ਵਿੱਚ ਕੀ ਹੈ ਜਿਹੜੀ ਇਹਦੀ ਹਾਈਟ ਹੈ ਉਹ ਇਹ ਹੋਏਗੀ ਐਂਡ ਵਟ ਇਜ਼ ਦਿਸ ਦਿਸ ਇਜ਼ ਦਾ ਮਿਨੀਮਮ ਵੈਲਿਊ ਆਫ ਦਾ ਫੰਕਸ਼ਨ ਵਿਦ ਇਨ ਦਾ ਇੰਟਰਵਲ ਐਕਸ ਨੋਟ ਟੂ ਐਕਸ ਵਨ ਤੋ ਇਹਨੂੰ ਨਾਮ ਦੇ ਦਿਓ ਜੀ ਲੈਟ ਅਸ ਸੇ ਐਮ ਵਨ ਉਸੇ ਤਰ੍ਹਾਂ ਹੀ ਫੋਰ ਦਾ ਨੈਕਸਟ ਇੰਟਰਵਲ ਇਹ ਹੋ ਗਿਆ ਜੀ ਠੀਕ ਇਹਦੀ ਜਿਹੜੀ ਲੈਂਥ ਹੋਏਗੀ ਇਹਨੂੰ ਤੁਸੀਂ ਨਾਮ ਦੇ ਦਿਓ ਜੀ ਐਮ ਟੂ What is M2? M2 is the greatest lower bound of the function f of x within x1 to x2 and so फिर ए इंटरवल उसी तरह करो फिर पहले ए का एरिया फिर एरिया फाइंड आउट करो फिर एरिया एंड सो उस तरह जनरली ये जो स्मॉल एम आई कह लो ਇਸ ਤਰ੍ਹਾਂ ਕਰਦਿਆਂ ਕਰਦਿਆਂ ਆਪਾਂ ਇਹ ਪੂਰਾ ਏਰੀਆ ਫਾਈਂਡ ਆਊਟ ਕਰ ਸਕਦੇ ਤੋ ਉਸਦੇ ਲਈ ਵੀ ਆਰ ਟੂ ਡਿਫਾਈਨ ਵਟ ਇਜ਼ ਐਮ ਵਨ ਤੋ ਵਟ ਇਜ਼ ਸਮਾਲ ਐਮ ਵਨ ਵਟ ਇਜ਼ ਐਮ ਵਨ ਇਜ਼ ਇਸ ਗ੍ਰੇਟੈਸਟ ਲੋਅਰ ਬਾਉਂਡ ਆਫ ਐਫ ਆਫ ਐਕਸ ਵਿਦ ਇਨ ਦ ਫਸਟ ਇੰਟਰਵਲ ਫਿਰ ਉਸੇ ਤਰ੍ਹਾਂ ਹੀ ਐਮ ਟੂ ਵਟ ਇਜ਼ ਐਮ ਟੂ ਗ੍ਰੇਟੈਸਟ ਲੋਅਰ ਬਾਉਂਡ of the function f of x within second interval, third interval, then generalize karke mi likh dena ji. What is mi? Greatest lower bound of f of x within the general interval xi minus 1 xi. This is small m. ਆਪਾਂ ਨੇ ਹੋਰ ਕੀ ਹੋਇਆ ਆ ਪਹਿਲੇ ਦੀ ਹਾਈਟ m1 ਦੂਸਰੇ ਦੀ m2 ਤੀਸਰੇ ਦੀ m3 ਇਹਨਾਂ ਦੀ ਜਿਹੜੀ ਬ੍ਰੈਥ ਹੈ ਉਹ ਆਲਰੇਡੀ ਮੈਂ ਮੰਨੀ ਹੋਈ ਹੈ ਉਹਨੂੰ ਨਾਮ ਦੇ ਦਿਓ ਤੁਸੀਂ ਡੈਲਟਾ i ਵਟ ਇਜ਼ ਡੈਲਟਾ i ਦੈਟ ਇਜ਼ ਲੈਂਥ ਆਫ ਦਾ ਇੰਟਰਵਲ xi ਮਾਈਨਸ xi ਮਾਈਨਸ 1 ਨਾਓ ਵੀ ਕੈਨ ਡਿਫਾਈਨ ਵੀ ਕੈਨ ਫਾਈਂਡ ਦਾ ਏਰੀਆ ਲਿਸਨ ਦੈਨ ਦਾ ਰਿਕੁਆਇਰਡ ਏਰੀਆ ਆ ਜਿਹੜਾ ਸ਼ੇਡਡ ਏਰੀਆ ਹੈ ਤੁਹਾਡੇ ਕੋਲ ਆ ਰੈਕਟੈਂਗਲ ਦੇ ਵਿਚਕਾਰ ਏਰੀਆ ਜਿਹੜਾ ਬਣਿਆ ਇਹ ਕਿੰਨਾ ਹੋਏਗਾ ਦੈਟ ਇਜ਼ ਐਮ ਵਨ ਡੈਲਟਾ ਵਨ ਇਹ ਪਹਿਲੇ ਦਾ ਹੋ ਗਿਆ ਫਿਰ ਦੂਸਰੇ ਦਾ ਏਰੀਆ ਹੋ ਗਿਆ ਐਮ ਟੂ ਡੈਲਟਾ ਟੂ ਇਸ ਤਰ੍ਹਾਂ ਜਾਂਦਿਆਂ ਜਾਂਦਿਆਂ ਐਮ ਐਨ ਡੈਲਟਾ ਐਨ ਤੋ ਸਾਰੇ ਰੈਕਟੈਂਗਲ ਦੇ ਏਰੀਆ ਦਾ ਸਮ ਹੋ ਗਿਆ ਸਾਰੇ ਰੈਕਟੈਂਗਲ ਦੇ ਏਰੀਆ ਦਾ ਸਮ ਹੋ ਗਿਆ ਇਹਨੂੰ ਲਿਖਦੇ ਹਾਂ ਆਪਾਂ ਐਲ ਪੀ ਐਫ ਵਟ ਡੂ ਯੂ ਮੀਨ ਬਾਈ ਐਲ ਪੀ ਐਫ ਕਿਉਂਕਿ ਐਕਚੁਅਲੀ ਜਿੰਨਾ ਆਪਾਂ ਨੂੰ ਏਰੀਆ ਚਾਹੀਦਾ ਸੀ ਇਸ ਕਰਵ ਦੇ ਅੰਡਰ ਉਹ ਤਾਂ ਨਹੀਂ ਆਇਆ ਜਿਵੇਂ ਕਿ ਇਹ ਕਾਰਨਰਸ ਬਚ ਗਏ ਇਹ ਹੋ ਗਿਆ ਇਹ ਹੋ ਗਿਆ ਇਹ ਏਰੀਆ ਬਚ ਗਿਆ ਇਹ ਬਚ ਗਿਆ ਇਹ ਬਚ ਗਿਆ ਇਹ ਬਚ ਗਿਆ ਮਤਲਬ ਜਿੰਨਾ ਏਰੀਆ ਆਪਣਾ ਐਕਚੁਅਲ ਦੇ ਵਿੱਚ ਹੋਣਾ ਚਾਹੀਦਾ ਸੀ ਉਹਦੇ ਨਾਲ ਉਹ ਘੱਟ ਆਇਆ ਤੋ ਇਹਨੂੰ ਆਪਾਂ ਕਹਿੰਦੇ ਹਾਂ ਜੀ ਇਹਨੂੰ ਸ਼ਾਰਟ ਫਾਰਮ ਇਹਨੂੰ ਇਕੱਠਾ ਕਰ ਦਿਓ ਸਮੇਸ਼ਨ ਐਮ ਆਈ ਡੈਲਟਾ ਆਈ I running from 1 to n and what is this? This is called lower Riemann sum. This is called lower Riemann sum.
ਦੇਖੋ ਮੈਨੂੰ ਜਿੰਨਾ ਐਕਚੁਅਲ ਚ ਏਰੀਆ ਚਾਹੀਦਾ ਸੀ ਉਹਨਾਂ ਏਰੀਆ ਨਹੀਂ ਆਇਆ, ਉਹਦੇ ਨਾਲੋਂ ਏਰੀਆ ਘੱਟ ਆਇਆ, ਤਾਂ ਇਹ ਹੋ ਗਿਆ ਮੇਰੇ ਕੋਲ। ਦੈਟਸ ਵਾਈ ਇਹਦਾ ਨਾਮ ਹੈ ਲੋਅਰ ਰਾਇਮਨਸਮ। ਹੁਣ ਕੋਈ ਸਟੂਡੈਂਟ ਇਹ ਕਹਿ ਸਕਦਾ ਜੀ ਏਰੀਆ ਇਹ ਕੱਢਣ ਦੀ ਬਜਾਏ ਜੇਕਰ ਆਪਾਂ ਇਹ ਏਰੀਆ ਫਾਈਂਡ ਆਊਟ ਕਰ ਲਈਏ, ਇਹ ਰੈਕਟੈਂਗਲ ਦੀ ਬਜਾਏ ਆਹ ਵਾਲਾ ਰੈਕਟੈਂਗਲ ਲੈ ਲਈਏ, ਐਂਡ ਇਹ ਰੈਕਟੈਂਗਲ ਲੈ ਲਿਆ ਜਾਵੇ, ਜਿਹੜਾ ਤੁਹਾਡਾ ਐਕਚੁਅਲ ਏਰੀਆ ਚਾਹੀਦਾ ਸੀ ਉਹਦੇ ਨਾਲੋਂ ਜ਼ਿਆਦਾ ਏਰੀਆ ਆ ਜਾਏਗਾ। ਮਤਲਬ ਪਹਿਲੇ ਆਪਾਂ ਇਹ M1 ਲਿਆ ਸੀ ਗ੍ਰੇਟੈਸਟ ਲੋਅਰ ਬਾਉਂਡ ਆਫ ਐਫ ਆਫ ਐਕਸ ਦਾ ਇਸ ਇੰਟਰਵਲ ਦੇ ਵਿੱਚ, ਹੁਣ ਕੀ ਕਰੋ ਗ੍ਰੇਟੈਸਟ ਲੋਅਰ ਬਾਉਂਡ ਦੀ ਬਜਾਏ ਲੀਸਟ ਅਪਰ ਬਾਉਂਡ ਲੈ ਲਓ, ਤਾਂ ਫਿਰ ਕੈਪੀਟਲ M ਹੋ ਗਿਆ ਇੱਥੋਂ ਲੈ ਕੇ ਇੱਥੋਂ ਤੱਕ, ਦਿਸ ਇਜ਼ ਕੈਪੀਟਲ M1 ਕਹਿ ਲਓ। ਉਸੇ ਤਰ੍ਹਾਂ ਹੀ ਇਹਦੇ ਲਈ ਹੋ ਗਿਆ ਜੀ ਕੈਪੀਟਲ M2 ਕੈਪੀਟਲ M3 ਐਂਡ ਸੋ। ਤਾਂ ਫਿਰ ਇੱਕ ਹੋਰ ਚੀਜ਼ ਡਿਫਾਈਨ ਕਰਦੇ ਹਾਂ, ਵਟ ਇਜ਼ ਕੈਪੀਟਲ MI? ਕੈਪੀਟਲ MI ਇਜ਼ least upper bound of f of x within the interval, to general interval ਦੀ ਗੱਲ ਕਰਦੇ ਹਾਂ, xi-1 to xi, ਡੈਲਟਾ ਹੀ ਤੁਹਾਡਾ ਸੇਮ ਹੀ ਰਹੇਗਾ, ਉਹ 'ਚ ਕੋਈ ਪ੍ਰੋਬਲਮ ਨਹੀਂ ਹੈ। ਫਿਰ ਜੇਕਰ ਇਹਦਾ ਏਰੀਆ ਫਾਈਂਡ ਆਊਟ ਕਰਾਂਗੇ ਤਾਂ ਇਹਦਾ ਏਰੀਆ ਜਿੰਨਾ ਐਕਚੁਅਲ 'ਚ ਆਉਣਾ ਚਾਹੀਦਾ ਸੀ ਉਹਦੇ ਨਾਲੋਂ ਜ਼ਿਆਦਾ ਆਏਗਾ, ਕਿਉਂਕਿ ਆਹ ਏਰੀਆ ਐਕਸਟਰਾ ਆ ਗਿਆ ਤੁਹਾਡੇ ਕੋਲ, ਆਹ ਏਰੀਆ ਐਕਸਟਰਾ ਆ ਗਿਆ, ਇਹ ਐਕਸਟਰਾ ਆ ਗਿਆ, ਇਹ ਐਕਸਟਰਾ ਆ ਗਿਆ, ਮਤਲਬ ਇਹ ਏਰੀਆ ਜ਼ਿਆਦਾ ਹੈ। ਤੋ ਇਹਨੂੰ ਰੇਮਨ ਨੇ ਨਾਮ ਦਿੱਤਾ ਅਪਰ ਰਾਇਮਨਸਮ, ਦੈਟ ਇਜ਼ UPF। UPF ਮੀਨਸ ਪਹਿਲੇ ਰੈਕਟੈਂਗਲ ਦਾ ਏਰੀਆ, ਦੂਸਰੇ ਜਿਵੇਂ ਆਪਾਂ ਇਹਦੇ ਵਿੱਚ ਕੀਤਾ ਸੀ ਉਸੇ ਤਰ੍ਹਾਂ ਹੀ ਕਰਦੇ ਹਾਂ, M1 delta 1 ਪਹਿਲੇ ਦਾ ਏਰੀਆ, ਫਿਰ M2 delta 2 ਦੂਸਰੇ ਦਾ ਏਰੀਆ, ਐਂਡ ਸੋ ਔਨ MN delta n, ਫਿਰ ਉਸੇ ਤਰ੍ਹਾਂ ਹੀ ਇਹਨੂੰ ਆਪਾਂ ਇਕੱਠਾ ਕਰਕੇ ਸਮੇਸ਼ਨ ਫਾਰਮ ਚ ਲਿਖਦੇ ਹਾਂ, ਸਮੇਸ਼ਨ MI delta i ਰਨਿੰਗ ਫਰੋਮ 1 to n। ਹੁਣ ਜਿੰਨਾ ਏਰੀਆ ਚਾਹੀਦਾ ਸੀ ਇਹਦੇ ਵਿੱਚ ਕੀ ਆਇਆ, ਉਸ ਐਕਚੁਅਲ ਕਰਵ ਦੇ ਏਰੀਆ ਨਾਲ ਜ਼ਿਆਦਾ ਆ ਗਿਆ। ਦੈਟ ਇਜ਼ ਵਾਈ ਦਿਸ ਇਜ਼ ਕਾਲਡ ਅਪਰ ਰਾਇਮਨ ਸਮ। ਔਰ ਦੋਨੋਂ ਇਕੱਠੇ ਡਾਵਰਕ ਸਮਸ ਵੀ ਕਹਿ ਦਿੰਦੇ ਹਾਂ ਜੀ ਇਹਨਾਂ ਨੂੰ ਆਪਾਂ, ਅਪਰ ਰਾਇਮਨ ਸਮ, ਲੋਅਰ ਰਾਇਮਨ ਸਮ, ਦਿਸ ਇਜ਼ ਅਪਰ ਰਾਇਮਨ ਸਮ। ਨਾਓ ਦ ਕੁਐਸਚਨ ਅਰਾਈਜ਼ਸ, ਆਪਾਂ ਏਰੀਆ ਤਾਂ ਦੇਖੋ ਇੱਕ ਅਪਰੋਚ ਦੇ ਨਾਲ ਜਦੋਂ ਆਪਾਂ ਨੀਚੇ ਵਾਲੇ ਰੈਕਟੈਂਗਲ ਲਏ ਤਾਂ ਏਰੀਆ ਘੱਟ ਆਇਆ, ਜਦੋਂ ਉੱਪਰ ਵਾਲੇ ਰੈਕਟੈਂਗਲ ਲਏ ਤਾਂ ਏਰੀਆ ਜਿੰਨਾ ਏਰੀਆ ਚਾਹੀਦਾ ਸੀ ਉਹਦੇ ਨਾਲੋਂ ਜ਼ਿਆਦਾ ਆ ਗਿਆ। ਹੁਣ ਫਿਰ ਆਪਾਂ ਕੀ ਕਰੀਏ, ਤਾਂ ਫਿਰ ਕੀ ਹੋਇਆ, ਤੁਸੀਂ ਕੀ ਕਰੋ, ਇਹ ਜਿਹੜੇ ਤੁਹਾਡੇ ਤਾਂ ਪਾਰਟੀਸ਼ਨ ਕੀਤੀ ਸੀ ਆਪਾਂ ਨੇ, ਤਾਂ ਆਪਣੇ ਇੱਥੇ ਕੋਈ ਰੂਲ ਥੋੜ੍ਹੇ ਨਾ ਹੈ, ਪਾਰਟੀਸ਼ਨ ਤੁਸੀਂ ਆਪਣੀ ਮਰਜ਼ੀ ਨਾਲ ਕਰ ਲਓ, ਜਿੰਨੀ ਮਤਲਬ ਬ੍ਰੈਥ ਹੈ ਇਹਦੀ ਉਹ ਤਾਂ ਆਪਣੇ ਹੱਥ ਦੇ ਵਿੱਚ ਹੈ, ਇਹ ਇੰਟਰਵਲ ਥੋੜ੍ਹੇ ਵੱਡੇ ਸੀਗੇ, ਸਬ ਇੰਟਰਵਲ ਛੋਟੇ ਕਰ ਲਓ, ਆ ਲਓ ਜੀ, ਫਿਰ ਉਸੇ ਤਰ੍ਹਾਂ ਹੀ ਸੈਕਿੰਡ ਦੇ ਵਿੱਚ ਛੋਟਾ ਕਰ ਲਿਆ, ਫਿਰ ਐਂਡ ਸੋ ਔਨ, ਇਟਸ ਯੂਅਰ ਚੋਇਸ, ਇਹ ਤੁਹਾਡੇ ਹੱਥ ਵਿੱਚ ਹੈ, ਕਿੰਨਾ ਮਰਜ਼ੀ ਛੋਟਾ ਕਰੋ ਜੀ। ਹੁਣ ਤੁਸੀਂ ਕਹੋਗੇ ਕਿ ਇਹਦਾ ਕੀ ਬੈਨੀਫਿਟ, ਥੋੜ੍ਹਾ ਧਿਆਨ ਦਿਓ, ਬੈਨੀਫਿਟ ਕੀ ਹੈ, ਆਪਾਂ ਲੋਅਰ ਰਾਇਮਨ ਸਮ ਦੀ ਗੱਲ ਕਰਦੇ ਹਾਂ, ਲੋਅਰ ਰਾਇਮਨ ਸਮ ਪਹਿਲੇ ਰੈਕਟੈਂਗਲ ਦਾ ਏਰੀਆ ਇੰਨਾ ਆਇਆ ਸੀ, ਦਿਸ ਇਜ਼ ਦਾ ਏਰੀਆ ਫਸਟ ਰੈਕਟੈਂਗਲ, ਠੀਕ, ਸਿਰਫ ਇੰਨਾ ਸੀ। ਹੁਣ ਜਦੋਂ ਮੈਂ ਇਹ ਦੀ ਪਾਰਟੀਸ਼ਨ ਕਰਤੀ ਤਾਂ ਦੋ ਰੈਕਟੈਂਗਲ ਬਣ ਗਏ, ਇੱਕ ਤਾਂ ਇਹ ਹੋ ਗਿਆ ਜਦੋਂ ਬਣ ਗਈ, ਇੱਕ ਤਾਂ ਇਹ ਹੋ ਗਿਆ, ਇੱਕ ਆਹ ਇੰਨਾ ਐਕਸਟਰਾ ਏਰੀਆ, ਇਹ ਵਾਲਾ ਏਰੀਆ ਪਹਿਲਾਂ ਬਚ ਰਿਹਾ ਸੀ ਹੁਣ ਇਹ ਕਵਰ ਹੋ ਗਿਆ ਇਹ ਪਾਰਟੀਸ਼ਨ ਕਰਨ ਦੇ ਨਾਲ, ਮਤਲਬ ਇਸ ਪਾਰਟੀਸ਼ਨ ਨੂੰ ਥੋੜ੍ਹਾ ਰਿਫਾਈਨ ਕਰਤਾ, ਠੀਕ, ਆਪਾਂ ਇੱਕ ਡੈਫੀਨੇਸ਼ਨ ਬਣਾਉਂਗੇ ਰਿਫਾਈਨਮੈਂਟ, ਉਹ ਇਸੇ ਤੋਂ ਨਿਕਲਿਆ ਹੋਇਆ, ਰਿਫਾਈਨ ਕਰਤਾ ਥੋੜ੍ਹਾ ਜਿਹਾ ਪਾਰਟੀਸ਼ਨ ਨੂੰ, ਫਿਰ ਆਹ ਜਿਹੜਾ ਏਰੀਆ ਸੀ ਉਹ ਕਵਰ ਹੋ ਗਿਆ, ਉਸੇ ਤਰ੍ਹਾਂ ਇਹਦੇ ਵਿੱਚ ਆਹ ਵਾਲਾ ਏਰੀਆ ਜਿਹੜਾ ਬਚ ਰਿਹਾ ਸੀਗਾ ਕਾਰਨਰ ਦੇ ਵਿੱਚ, ਇਹ ਏਰੀਆ ਕਵਰ ਹੋ ਗਿਆ, ਤਾਂ ਅਲਟੀਮੇਟਲੀ ਦੇਖੋ ਜੀ ਇਹਦੇ ਨਾਲ ਆਹ ਏਰੀਆ ਕਵਰ ਹੋ ਗਿਆ, ਤਾਂ ਕੁੱਲ ਮਿਲਾ ਕੇ ਆਹ ਏਰੀਆ ਵੀ ਕਵਰ ਹੋ ਗਿਆ, ਅਤੇ ਫਿਰ ਆਹ ਏਰੀਆ ਵੀ ਕਵਰ ਹੋ ਗਿਆ, ਫਿਰ ਆਹ ਏਰੀਆ ਵੀ ਕਵਰ ਹੋ ਗਿਆ, ਮਤਲਬ ਲੋਅਰ ਰਾਇਮਨ ਸਮ ਜਿੰਨਾ ਪਹਿਲੇ ਸੀ ਉਹਦੇ ਨਾਲੋਂ ਕੀ ਹੋ ਗਿਆ, ਥੋੜ੍ਹਾ ਵਧ ਗਿਆ, ਠੀਕ। ਹੁਣ ਮੈਨੂੰ ਇਹ ਪਾਰਟੀਸ਼ਨ ਨੇ ਵੀ ਐਗਜ਼ੈਕਟ ਆਨਸਰ ਨਹੀਂ ਦਿੱਤਾ, ਕਿਉਂਕਿ ਹਾਲੇ ਤੱਕ ਵੀ ਇਹ ਕੁਛ ਬਾਕੀ ਹੈ, ਤਾਂ ਫਿਰ ਤੁਸੀਂ ਕੀ ਕਰਨਾ, ਫਿਰ ਇਹਦੀ ਹੋਰ ਪਾਰਟੀਸ਼ਨ ਕਰੋ, ਮਤਲਬ ਹੋਰ ਰਿਫਾਈਨਮੈਂਟ ਲੈ ਲਓ, ਹੋਰ ਰਿਫਾਈਨਮੈਂਟ ਲੈਣ ਦਾ ਮਤਲਬ ਇਹਨੂੰ ਹੋਰ ਛੋਟਾ ਕਰ ਲਓ, ਆ ਲਓ ਜੀ, ਫਿਰ ਆਹ ਏਰੀਆ ਐਕਸਟਰਾ ਕਰੋ, ਆ ਦੇਖੋ, ਠੀਕ, ਇੱਥੇ ਦੇਖਾਂਗੇ ਤਾਂ ਆਹ ਐਕਸਟਰਾ ਏਰੀਆ ਕਵਰ ਹੋ ਗਿਆ, ਜੇ ਮੰਨ ਲਓ ਇੱਥੋਂ ਤੁਸੀਂ ਹੋਰ ਪਾਰਟੀਸ਼ਨ ਕਰਦੇ ਹੋ, ਲੈਟਸ ਸੇ ਇਸ ਤਰ੍ਹਾਂ ਕਰਦੇ ਹੋ, ਤਾਂ ਕੀ ਹੋਏਗਾ, ਮਤਲਬ ਇਹ ਲਾਈਨ ਜਿਹੜੇ ਤੁਹਾਡੇ ਰੈਕਟੈਂਗਲ ਹੈ ਇੱਕ ਤਰ੍ਹਾਂ ਨਾਲ ਲਾਈਨਸ ਹੀ ਬਣ ਜਾਣਗੇ, ਜਿਵੇਂ ਜਿਵੇਂ ਤੁਸੀਂ ਰਿਫਾਈਨਮੈਂਟ ਲੈਂਦੇ ਜਾਓਗੇ, ਇਹ ਜਿਹੜੀਆਂ ਰੈਕਟੈਂਗਲ ਬਣਦੇ ਸੀ ਨਾ ਇੱਕ ਤਰ੍ਹਾਂ ਨਾਲ ਲਾਈਨਸ ਹੀ ਬਣ ਜਾਣਗੀਆਂ, ਤਾਂ ਤੁਹਾਡਾ ਕੁੱਲ ਮਿਲਾ ਕੇ ਸਾਰੇ ਦਾ ਸਾਰੇ ਏਰੀਏ ਦੀ ਉਹ ਹੋ ਜਾਏ।
ਤਾਂ ਬਚੇਗੀ ਬਚੇਗਾ ਬਟ ਵਨ ਥਿੰਗ ਇਜ਼ ਕਨਫਰਮ ਕਿ ਜਿਵੇਂ ਜਿਵੇਂ ਆਪਾਂ ਪਾਰਟੀਸ਼ਨ ਲੈ ਰਹੇ ਹਾਂ ਪਾਰਟੀਸ਼ਨ ਇਨ ਦਾ ਸੈਂਸ ਪਾਰਟੀਸ਼ਨ ਦੀ ਰਿਫਾਈਨਮੈਂਟ ਕਰ ਰਹੇ ਹਾਂ ਤੋ ਲੈਟ ਅਸ ਸੀ ਦੇਰ ਇਜ਼ ਅਨਦਰ ਡੈਫੀਨੇਸ਼ਨ ਪਾਰਟੀਸ਼ਨ ਪਾਰਟੀਸ਼ਨ ਕੀ ਹੈ ਜਿਹੜੀ ਐਕਚੁਅਲੀ ਆਪਣੇ ਕੋਲ ਪਹਿਲੇ ਪਾਰਟੀਸ਼ਨ ਸੀਗੀ ਉਹਨੂੰ ਰਿਫਾਈਨਡ ਕਰਦਾ ਰਿਫਾਈਨਡ ਕਰਦਾ ਮਤਲਬ ਇਹਦੇ ਵਿੱਚ ਮੰਨ ਲਓ ਐਨ ਪਲੱਸ ਵਨ ਪੁਆਇੰਟਸ ਹੈ ਤੋ ਜਦੋਂ ਹੋਰ ਪਾਰਟੀਸ਼ਨ ਲਵਾਂਗੇ ਉਹਦੇ ਵਿੱਚ ਇਹਦੇ ਨਾਲੋਂ ਕੁਛ ਪੁਆਇੰਟ ਜ਼ਿਆਦਾ ਹੋਣਗੇ ਪਤਾ ਨਹੀਂ ਕਿੰਨੇ ਕੁ ਜ਼ਿਆਦਾ ਹੋਣਗੇ ਇਟਸ ਯੂਅਰ ਚੋਇਸ ਤੋ ਬਟ ਇੱਕ ਚੀਜ਼ ਕਲੀਅਰ ਹੈ ਉਦੋਂ ਮੈਂ ਲਿਖਣ ਜਾ ਰਿਹਾ ਵਟ ਇਜ਼ ਰਿਫਾਈਨਮੈਂਟ ਇੱਥੇ ਲਿਖਣ ਜਾ ਰਿਹਾ ਰਿਫਾਈਨਮੈਂਟ ਵਟ ਇਜ਼ ਰਿਫਾਈਨਮੈਂਟ ਪੀ ਸਟਾਰ ਇਜ਼ ਕਾਲਡ ਰਿਫਾਈਨਮੈਂਟ ਪੀ ਸਟਾਰ ਕੰਟੇਨਸ ਆਲ ਦਾ ਪੁਆਇੰਟਸ ਆਫ ਪੀ ਪੀ ਦੇ ਸਾਰੇ ਪੁਆਇੰਟ ਕੰਟੇਨ ਹੋਣ ਪਲੱਸ ਕੁਛ ਪੁਆਇੰਟ ਉਹਦੇ ਵਿੱਚ ਐਕਸਟਰਾ ਹੋਣ ਦੈਨ ਦਿਸ ਪੀ ਸਟਾਰ ਇਜ਼ ਦਾ ਰਿਫਾਈਨਮੈਂਟ ਸੋ ਲਓ ਜੀ ਆ ਰਿਫਾਈਨਮੈਂਟ ਹੋ ਗਈ ਰਿਫਾਈਨਮੈਂਟ ਹੋਣ ਦੇ ਨਾਲ ਇੱਕ ਚੀਜ਼ ਹੋਈ ਵੀ ਜਿਹੜਾ ਪਹਿਲੇ ਲੋਅਰ ਰਾਈਮੈਂਟ ਸਮ ਜਿੰਨਾ ਵੀ ਸੀਗਾ ਹੋਣ ਵਾਲਾ ਜਿਹੜਾ ਲੋਅਰ ਰਾਈਮੈਂਟ ਸਮ ਆ ਉਹਦੇ ਨਾਲ ਇਕੱਠਾ ਹੋਏਗਾ ਨਹੀਂ ਧਿਆਨ ਦਿਓ ਦੇਖੋ ਪਹਿਲੇ ਪਾਰਟੀਸ਼ਨ ਸੀ ਤੁਹਾਡੇ ਕੋਲ ਪੀ ਹੁਣ ਪਾਰਟੀਸ਼ਨ ਆ ਗਈ ਪੀ ਸਟਾਰ ਤਾਂ ਕੀ ਹੋਇਆ ਲੋਅਰ ਰਾਈਮਨ ਸਮ ਇਨਕਰੀਜ਼ ਹੋ ਗਿਆ ਜੀ ਡਿਊ ਟੂ ਦਾ ਪਾਰਟੀਸ਼ਨ ਪੀ ਸਟਾਰ ਠੀਕ ਕਿਸੇ ਨੂੰ ਇਹ ਰਿਫਾਈਨਮੈਂਟ ਪਸੰਦ ਨਹੀਂ ਆ ਹੋਰ ਰਿਫਾਈਨਮੈਂਟ ਲੈ ਲਓ ਲੈਟ ਅਸ ਸੇ ਪੀ ਸਟਾਰ ਉਹਦੇ ਨਾਲ ਜਿਹੜਾ ਤੁਹਾਡਾ ਲੋਅਰ ਰਾਈਮਨ ਸਮ ਸੀ ਹੋਰ ਵੀ ਡਬਲ ਸਟਾਰ ਕਹਿ ਲਓ ਹੋਰ ਇਨਕਰੀਜ਼ ਹੋ ਗਿਆ ਆ ਸੇਮ ਵੀ ਹੈ ਸਕਦਾ ਅਗਰ ਫੰਕਸ਼ਨ ਕਾਂਸਟੈਂਟ ਹੋਵੇ ਠੀਕ ਮਤਲਬ ਜਿਵੇਂ ਜਿਵੇਂ ਆਪਾਂ ਰਿਫਾਈਨਮੈਂਟ ਲੈਂਦੇ ਜਾਂਦੇ ਹਾਂ ਲੋਅਰ ਰਾਈਮਨ ਸਮ ਇਜ਼ ਇਨਕਰੀਜ਼ਿੰਗ ਲੋਅਰ ਰਾਈਮਨ ਸਮ ਇਨਕਰੀਜ਼ ਹੋ ਰਿਹਾ ਐਂਡ ਵਾਟ ਅਬਾਊਟ ਅਪਰ ਰਾਈਮਨ ਸਮ ਲਿਸਨ ਦੁਬਾਰਾ ਮੇਰੇ ਤੇ ਕੰਸੈਂਟ੍ਰੇਟ ਕਰੋ ਥੋੜਾ ਕੰਜਸਟਡ ਹੋ ਗਿਆ ਸਮਝਣ ਦੀ ਕੋਸ਼ਿਸ਼ ਕਰੋ ਹੁਣ ਇੱਥੋਂ ਆਪਾਂ ਇੱਕ ਡਾਇਗ੍ਰਾਮ ਤੋਂ ਸਮਝਦੇ ਇਹਨੂੰ ਮੈਂ ਥੋੜ੍ਹਾ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ ਲੈਟ ਅਸ ਇੱਕ ਰੈਕਟੈਂਗਲ ਤੋਂ ਸਮਝਦੇ ਹਾਂ ਇਸ ਕੰਸੈਪਟ ਨੂੰ ਆਹ ਇੱਕ ਰੈਕਟੈਂਗਲ ਠੀਕ ਹੁਣ ਜਦੋਂ ਆਪਾਂ ਨੇ ਇਹਦਾ ਫਸਟ ਵਾਲੀ ਪਾਰਟੀਸ਼ਨ ਲਈ ਪੀ ਉਹਦੇ ਨਾਲ ਕੀ ਹੋਇਆ ਇੰਨਾ ਐਕਸਟਰਾ ਏਰੀਆ ਕਵਰ ਹੋ ਗਿਆ ਹੁਣ ਆਪਾਂ ਸਿਰਫ ਉੱਪਰ ਵਾਲੇ ਰੈਕਟੈਂਗਲ ਦੇ ਬਾਰੇ ਸੋਚਣਾ ਇੰਨਾ ਐਕਸਟਰਾ ਏਰੀਆ ਕਵਰ ਹੋ ਗਿਆ ਬਟ ਜੇਕਰ ਮੈਂ ਰਿਫਾਈਨਮੈਂਟ ਲੈਂਦਾ ਹੈ ਤੋ ਮਤਲਬ ਇਹ ਛੋਟਾ ਹੋ ਗਿਆ ਰੈਕਟੈਂਗਲ ਠੀਕ ਹਾਂ ਇਹ ਸਿਰਫ ਇਹ ਆ ਲੋ ਜੀ ਇੱਕ ਆਹ ਰੈਕਟੈਂਗਲ ਬਣ ਗਿਆ ਇੱਕ ਆਹ ਬਣ ਗਿਆ ਤੋ ਮਤਲਬ ਇਹਦੇ ਨਾਲ ਆਹਾ ਏਰੀਆ ਕਵਰ ਹੋਇਆ ਤੇ ਇਹਦੇ ਨਾਲ ਆਹਾ ਇੰਨਾ ਏਰੀਆ ਕਵਰ ਹੋਇਆ ਆਹ ਜਿਹੜਾ ਫਾਲਤੂ ਸੀ ਇਹ ਛੁੱਟ ਗਿਆ ਇਹਨੂੰ ਛੱਡ ਦਿਓ ਇਹ ਰਹਿ ਗਿਆ ਠੀਕ ਫਿਰ ਇੱਕ ਜਿਵੇਂ ਹੁਣ ਆਹ ਦੇਖੋ ਆਹ ਕਾਰਨਰ ਬਚਦਾ ਇਹਨੂੰ ਹੋਰ ਛੋਟਾ ਕੀਤਾ ਜਦੋਂ ਆਪਾਂ ਤਾਂ ਫਿਰ ਆਹ ਏਰੀਆ ਕਵਰ ਹੋ ਗਿਆ ਫਿਰ ਦੇਖੋ ਇਹ ਕਾਰਨਰ ਵੀ ਛੁੱਟ ਗਿਆ ਤਾਂ ਕੀ ਹੋ ਰਿਹਾ ਅਪਰ ਰਾਈਮਨ ਸਮ ਪਹਿਲੇ ਤਾਂ ਜ਼ਿਆਦਾ ਸੀ ਪਰ ਜਿਵੇਂ ਹੁਣ ਇੱਥੇ ਦੇਖੋ ਠੀਕ ਹੈ ਸੋ ਪਹਿਲੇ ਤਾਂ ਇੰਨਾ ਇੰਨਾ ਆਹ ਵਾਲਾ ਕਾਰਨਰ ਐਕਸਟਰਾ ਆ ਰਿਹਾ ਪਰ ਜਦੋਂ ਇਹਦੀ ਪਾਰਟੀਸ਼ਨ ਇਸ ਤਰ੍ਹਾਂ ਕੀਤੀ ਚਲੋ ਇੱਕ ਤਾਂ ਰੈਕਟੈਂਗਲ ਬਣ ਗਿਆ ਉਹਨੇ ਆਹ ਏਰੀਆ ਕਵਰ ਕਰ ਲਿਆ ਤਾਂ ਫਿਰ ਇੱਕ ਇਸ ਰੈਕਟੈਂਗਲ ਨੇ ਸਿਰਫ ਆਹ ਏਰੀਆ ਕਵਰ ਕੀਤਾ ਸਿਰਫ ਇੰਨਾ ਐਕਸਟਰਾ ਕੀਤਾ ਆਹ ਨਿਕਲ ਗਿਆ ਤਾਂ ਮਤਲਬ ਕੀ ਹੋਇਆ ਅਪਰ ਰਾਈਮਨ ਸਮ ਕੀ ਹੋਇਆ ਡਿਕਰੀਜ਼ ਹੋ ਗਿਆ ਮਤਲਬ ਜਿਵੇਂ ਜਿਵੇਂ ਤੁਸੀਂ ਰਿਫਾਈਨਮੈਂਟ ਲੈਂਦੇ ਜਾਂਦੇ ਹੋ ਅਪਰ ਰਾਈਮਨ ਸਮ ਕੀ ਹੁੰਦਾ ਜੀ ਘਟਦਾ ਜਾਂਦਾ ਹੈ ਮਤਲਬ ਰੈਡਨ ਇੱਥੇ ਇਹ ਵਾਲਾ ਰੈਡਨ ਹੋਏਗਾ ਯੂ ਪੀ ਸਟਾਰ ਐਫ ਨਾਲੋਂ ਜੇ ਤੁਸੀਂ ਕੋਈ ਹੋਰ ਰਿਫਾਈਨਮੈਂਟ ਲੈਂਦੇ ਹੋ ਤਾਂ ਹੋਰ ਛੋਟਾ ਆ ਜਾਏਗਾ ਡਬਲ ਸਟਾਰ ਦੇ ਵਿੱਚ ਹੁਣ ਇੱਕ ਗੱਲ ਸਮਝ ਲੱਗਦੀ ਹੈ ਥੋੜ੍ਹਾ ਧਿਆਨ ਨਾਲ ਦੇਖੋ ਵੀ ਲੋਅਰ ਰਾਈਮਨ ਸਮ ਜਿਵੇਂ ਜਿਵੇਂ ਆਪਾਂ ਰਿਫਾਈਨਮੈਂਟ ਲੈਂਦੇ ਹਾਂ ਇਨਕਰੀਜ਼ ਹੁੰਦੇ ਜਾਂਦੇ ਆ ਅਪਰ ਰਾਈਮਨ ਸਮ ਜਿਵੇਂ ਜਿਵੇਂ ਰਿਫਾਈਨਮੈਂਟ ਲੈਂਦੇ ਆ ਕੀ ਹੁੰਦੇ ਜਾਂਦੇ ਆ ਜੀ ਡਿਕਰੀਜ਼ ਹੁੰਦੇ ਜਾਂਦੇ ਆ ਫੰਕਸ਼ਨ ਬਾਉਂਡਡ ਹੈ ਜੇਕਰ ਇਹ ਡਿਕਰੀਜ਼ ਹੋ ਰਹੇ ਹੈ ਸੋਰੀ ਲੋਅਰ ਰਾਈਮਨ ਸਮ ਇਨਕਰੀਜ਼ ਹੋ ਰਹੇ ਹੈ ਉਹ ਇਨਕਰੀਜ਼ ਹੁੰਦਿਆਂ ਹੁੰਦਿਆਂ ਹੁਣ ਦੇਖੋ ਜੀ ਆਪਾਂ ਇਹਨੂੰ ਪਾਰਟੀਸ਼ਨ ਰਿਫਾਈਨਮੈਂਟ ਲਈ ਜਾਂਦੇ ਆ ਲੋਅਰ ਰਾਈਮਨ ਸਮ ਵਧੀ ਜਾਂਦੇ ਇੰਨਾ ਵੱਧ ਗਿਆ ਜੀ ਇੰਨਾ ਵੱਧ ਗਿਆ ਵੱਧ ਤੋਂ ਵੱਧ ਕੀ ਹੋਏਗਾ ਇਹਨੂੰ ਇਹਦਾ ਪੂਰਾ ਇੱਥੇ ਤੱਕ ਕਰਨ ਤੱਕ ਪਹੁੰਚ ਜਾਏਗਾ ਇਸ ਤੋਂ ਉੱਪਰ ਤਾਂ ਜਾ ਨਹੀਂ ਸਕਦਾ ਮਤਲਬ ਇਹਦਾ ਲੀਸਟ ਅਪਰ ਬਾਉਂਡ ਐਗਜ਼ਿਸਟ ਕਰੇਗਾ ਮਤਲਬ ਬਾਉਂਡਡ ਵਾ ਪਰ ਲੀਸਟ ਅਪਰ ਬਾਉਂਡ ਦਾ ਹੋਏਗਾ ਹੀ ਹੋਏਗਾ ਉਸੇ ਤਰ੍ਹਾਂ ਹੀ ਅਪਰ ਰਾਈਮਨ ਸਮ ਹੈ ਉਹ ਜਿਵੇਂ ਜਿਵੇਂ ਰਿਫਾਈਨਮੈਂਟ ਲੈ ਰਹੇ ਹਾਂ ਉਹ ਨੀਚੇ ਨੂੰ ਜਾ ਰਿਹਾ ਮਤਲਬ ਘੱਟ ਰਿਹਾ ਘੱਟਦਿਆਂ ਹੋਣਾ ਹੈ ਥੋੜ੍ਹੀ ਨਾ ਇਹ ਕਰ ਤੋਂ ਨੀਚੇ ਤੋਂ ਬਿਨਾਂ ਜਾਏਗਾ ਬਾਉਂਡਡ ਬਿਲੋ ਤਾਂ ਉਹਦਾ ਗ੍ਰੇਟੈਸਟ ਲੋਅਰ ਬਾਉਂਡ ਐਗਜ਼ਿਸਟ ਕਰਦਾ ਤੋ
ਥੋੜਾ ਧਿਆਨ ਦਿਓ ਮਤਲਬ ਮੈਂ ਕੀ ਕੀਤਾ ਜਿੰਨੇ ਵੀ ਲੋਅਰ ਰਾਈਮਨ ਸਮ ਸੀਗੇ ਐਲ ਪੀ ਐਫ ਜਿੰਨੀਆਂ ਵੀ ਪੋਸੀਬਲ ਪਾਰਟੀਸ਼ਨ ਹੋ ਸਕਦੀ ਹੈ ਪੀ ਪੀ ਜੀ ਦਾ ਜੀ ਪੀ ਇਸ ਪਾਰਟੀਸ਼ਨ ਆਫ ਏ ਪੀ ਯੈਸ ਠੀਕ ਹੈ ਹੁਣ ਆਪਾਂ ਨੇ ਕੀ ਕੀਤਾ ਜਿੰਨੀਆਂ ਵੀ ਪੋਸੀਬਲ ਲੋਅਰ ਰਾਈਮਨ ਸਮ ਹੋ ਸਕਦੇ ਆ ਡਿਊ ਟੂ ਰਿਫਾਈਨਮੈਂਟਸ ਠੀਕ ਇੱਕ ਇਨਕਰੀਜ਼ਿੰਗ ਸੀਕੁਐਂਸ ਇੱਥੇ ਇੱਕ ਤਰ੍ਹਾਂ ਦਾ ਇਨਕਰੀਜ਼ਿੰਗ ਸੀਕੁਐਂਸ ਬਣ ਗਿਆ ਇਹਦਾ ਮੈਕਸਿਮਮ ਵੈਲਿਊ ਹੋਏਗੀ ਕੁਛ ਨਾ ਕੁਛ ਦੈਟ ਇਜ਼ ਲੀਸਟ ਅਪਰ ਅਮਾਉਂਟ ਇਹਦਾ ਲੀਸਟ ਅਪਰ ਅਮਾਉਂਟ ਲੈ ਲਓ ਜੀ ਐਲ ਯੂ ਪੀ ਜਾਂ ਸੁਪਰੀਮਮ ਕਹਿ ਸਕਦੇ ਤੁਸੀਂ ਜਿਹੜਾ ਇਹਦਾ ਐਲ ਯੂ ਪੀ ਹੋਏਗਾ ਮਤਲਬ ਲੋਅਰ ਰਾਈਮਨ ਸਮਸ ਦਾ ਸਭ ਤੋਂ ਹਾਈਐਸਟ ਵੈਲਿਊ ਦੈਟ ਇਜ਼ ਕਾਲਡ ਇਹ ਮੈਂ ਥੋੜ੍ਹਾ ਸਾਫ਼ ਕਰ ਰਿਹਾ ਥੋੜ੍ਹਾ ਧਿਆਨ ਦਿਓ ठीक एंड दिस इज कॉल्ड लोअर राइमन इंटेग्रिटी लोअर राइमन सम इंक्रीज हो रहे हैं उनका इंक्रीज होने पी1 पार्टीशन दैट इज से ओदे कॉरस्पोंडिंगली लोअर राइमन सम होर आ गया पी2 के कॉरस्पोंडिंगली होर आ गया पी3 के कॉरस्पोंडिंगली होर आ गया तो जितने भी लोअर राइमन सम है उनका सारा का सुप्रीमम एंड लीस्ट अपर बाउंड है लो जी तो दैट इज कॉल्ड lower Riemann sum very important lower this is called lower Riemann sum in lo- oh, sorry lower Riemann integral lower Riemann integral in lower Riemann integral ਮੈਂ ਸ਼ਾਇਦ ਲੋਅਰ ਰਾਈਮਨ ਸਮ ਕਹਿ ਗਿਆ ਨਹੀਂ ਲੋਅਰ ਰਾਈਮਨ ਸਮ ਤਾਂ ਹੈਗਾ ਹੀ ਹੈ ਇਸ ਦਾ ਕਲੈਕਸ਼ਨ ਆਫ ਲੋਅਰ ਰਾਈਮਨ ਸਮ ਇਸ ਕਲੈਕਸ਼ਨ ਦਾ ਜਿਹੜਾ ਸਭ ਤੋਂ ਵੱਡਾ ਐਲੀਮੈਂਟ ਹੈ ਦੈਟ ਇਜ਼ ਲੋਅਰ ਰਾਈਮਨ ਇੰਟੈਗਰਲ ਓਕੇ ਹੁਣ ਦੂਸਰੀ ਗੱਲ ਦੇਖੋ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਜਿਵੇਂ ਜਿਵੇਂ ਰਿਫਾਈਨਮੈਂਟ ਲੈਂਦੇ ਜਾਂਦੇ ਹੈ ਅਪਰ ਰਾਈਮਨ ਸਮ ਕੀ ਹੋ ਰਿਹਾ ਹੈ ਡਿਕਰੀਜ਼ ਹੋ ਰਿਹਾ ਹੈ ਅਪਰ ਰਾਈਮਨ ਸਮ ਘੱਟ ਰਿਹਾ ਹੈ ਉਹ ਘੱਟਦਿਆਂ ਜਿਵੇਂ ਇਸ ਤਰ੍ਹਾਂ ਆਪਾਂ ਲੋਅਰ ਰਾਈਮਨ ਸਮ ਦੀ ਕਲੈਕਸ਼ਨ ਲਈ ਅਪਰ ਰਾਈਮਨ ਸਮ ਦੀ ਕਲੈਕਸ਼ਨ ਲੈ ਲਓ ਉਹਦਾ ਗ੍ਰੇਟੈਸਟ ਲੋਅਰ ਬਾਉਂਡ ਲੈ ਲਓ ਉਹ ਕੀ ਹੋਏਗਾ ਅਪਰ ਰਾਈਮਨ ਇੰਟੈਗਰਲ ਤੋ ਪਲੀਜ਼ ਕੰਸਨਟ੍ਰੇਟ ਮੈਨੂੰ ਇਹ ਥੋੜ੍ਹਾ ਸਾਫ਼ ਕਰਨਾ ਪਏਗਾ ਹਾਂਜੀ ਇਹ ਮੈਂ ਸਾਫ਼ ਕਰ ਲਿਆ तो की है जिन्हें भी अपने अपर राइमन सम्स होंगे यूपीएफ इना सारे का एक सेट लो अकॉर्डिंग टू रिफाइनमेंट पी वन पार्टीशन पी टू पी थ्री पी सी चीज है पी इज अ पार्टीशन ऑफ द इंटरवल तो इस तरह की कलेक्शन अपर राइमन सम्स ओके मतलब सब तो छोटा एलिमेंट एडजस्ट करेगा क्योंकि बाउंड बिलो है डेफिनेटली करेगा तो दैट इज ग्रेटेस्ट लोअर बाउंड जहां इनफ्यूम कह सकते हो तुम व्हाट इज दिस दिस इज द लोअर सॉरी अपर राइमन इंटीग्रल एफ्लुएंस नाउ हम एक गल तो क्लियर होगी भी लोअर राइमन सम हमेशा ही अपर राइमन सम तो छोटा होएगा ਚਾਹੇ ਤੁਸੀਂ ਪਾਰਟੀਸ਼ਨ ਬਦਲ ਲਓ ਇੱਧਰ ਪਾਰਟੀਸ਼ਨ ਕੋਈ ਹੋਰ ਹੈ ਇੱਧਰ ਪਾਰਟੀਸ਼ਨ ਤੁਸੀਂ ਪੀ ਟੂ ਲੈ ਲਓ ਤੋ ਅਪਰ ਰਾਈਮਨ ਸਮ ਵੱਡਾ ਹੋਏਗਾ ਲੋਅਰ ਰਾਈਮਨ ਸਮ ਤੋਂ ਜਾਂ ਲੋਅਰ ਰਾਈਮਨ ਸਮ ਹਮੇਸ਼ਾ ਛੋਟਾ ਹੋਏਗਾ ਤੋ ਇੱਥੇ ਇੱਕ ਗੱਲ ਕਲੀਅਰ ਹੁੰਦੀ ਹੈ ਵੀ ਜਿਹੜਾ ਤੁਹਾਡਾ ਲੋਅਰ ਰਾਈਮਨ ਇੰਟੈਗਰਲ ਹੈ ਉਹ ਹਮੇਸ਼ਾ ਹੀ ਲੈਸ ਦੈਨ ਆਰ ਇਕੁਅਲ ਟੂ ਹੋਏਗਾ ਅਪਰ ਰਾਈਮਨ ਇੰਟੈਗਰਲ ਪਰ ਕੀ ਇਹ ਇਕੁਅਲ ਹੋ ਸਕਦਾ ਜੇਕਰ ਇਕੁਅਲ ਹੋ ਜਾਂਦੇ ਦੇਖੋ ਲੋਅਰ ਰਾਈਮਨ ਸਮ ਵੱਧਦੇ ਜਾ ਰਹੇ ਵੱਧਦੇ ਜਾ ਰਹੇ ਵੱਧਦੇ ਜਾ ਰਹੇ ਇਹਦੀ ਕੋਈ ਹਾਈਐਸਟ ਵੈਲਿਊ ਹੋਏਗੀ ਲੀਸਟ ਅਪਰ ਬਾਉਂਡ ਜਿਹਨੂੰ ਲੋਅਰ ਰਾਈਮਨ ਇੰਟੈਗਰਲ ਕਹਿੰਦੇ ਆ ਅਪਰ ਰਾਈਮਨ ਸਮ ਘੱਟਦੇ ਜਾ ਰਹੇ ਘੱਟਦੇ ਜਾ ਰਹੇ ਕਿਤੇ ਨਾ ਕਿਤੇ ਜਾ ਕੇ ਇਕੁਅਲ ਹੋ ਸਕਦੇ ਆ ਹੋ ਸਕਦੇ ਜਿੱਥੇ ਇਹ ਇਕੁਅਲ ਹੋ ਗਏ ਜੇਕਰ ਇਹ ਇਕੁਅਲ ਹੋ ਗਏ ਤਾਂ ਤੁਹਾਡਾ ਫੰਕਸ਼ਨ ਕੀ ਹੋਏਗਾ ਰੀਮਨ ਇੰਟੀਗ੍ਰੇਬਲ ਠੀਕ ਸੋ ਰੀਮਨ ਦੀ ਕੰਡੀਸ਼ਨ ਕੀ ਹੈ ਅਗਰ ਤੁਹਾਡਾ
तो डेफिनेशन ऑफ रीमन इंटीग्रेबल फंक्शन जहां आर इंटीग्रेबल भी कह देते हैं, अ फंक्शन व्हाट इज द डेफिनेशन, अ फंक्शन एफ अ फंक्शन नेचुरली निकल रहा है बाउंडेड ऑन द क्लोज्ड इंटरवल ए बी, a function f of x is said to be, मैं बार बार नहीं कर रहा ना, मैं बार बार नहीं लिखांगा ये भी function bounded है, तो शुरू ची हो गया जी, f of x is said to be R integrable if its lower Riemann integral is equal to upper Riemann integral, that's it, this is the definition of Riemann integral. ओके तो आप कह सकते हैं हाँ एक चीज हो रहा है जब मेरे रिफाइनमेंट लेते जाते हैं, मैं बहुत बार कह चुके वैसे फिर भी दोबारा देखो, जब जब मेरे रिफाइनमेंट लेते जाते हैं लोअर राइमेंट सम इंक्रीज करते रहते हैं अपर राइमेंट सम डिक्रीज करते रहते हैं, पर इंपॉर्टेंट चीज दसन जा रहे हैं थोड़ा ध्यान दो, जिन्हें जिन्हें आप रिफाइनमेंट लेते जाते हैं लोअर राइमेंट सम इंक्रीज करते रहते हैं अपर राइमेंट सम डिक्रीज करते रहते हैं, कोई टाइम इस तरह आएगा तो इक्वल हो जाएगा, जो इक्वल हो गया तो फंक्शन ही मैंने डी लेवल हो गया, बट थोड़ा माइंड से डाउट क्या था इक्वल की हो जानी चाहिए मतलब कुछ ना कुछ डिफरेंस तो रहेगा, लेट अस से कि तो इक्वल की है ठीक, मान लो की है यूपीएफ माइनस एलपीएफ, देखो एक टाइम ऐसा आ जाएगा लोअर रेमेंट सम बढ़ रहे हैं अपर रेमेंट सम घट रहे हैं, देयर माइट बी सम कुछ ना कुछ ऐसा तो आएगा कि कितने कितने आके दोनों का गैप बहुत ज्यादा घट जाएगा, मतलब दोनों इक्वल ही हो जाएंगे, जे डाउट आ जाएगा जैसे इक्वल ही हो जाएंगे आप कह रहे हैं भी लेस देन अपसाइड में अपसाइड में जाएगा ये इसको, अगर कोई दूसरी पार्टीशन ऐसा नहीं लग सको जिधर भी कंडीशन होल्ड कर दी हो गए then the function is Riemann integrable and this is called necessary and sufficient condition for R integrable. This condition, agar I repeat, चलो मैं लिख रहा हूँ, if there exists a partition, कोई ऐसा तरह की partition exist करती होगी, जिधर ले अपर राइमन सम ते लोअर राइमन सम दा जेड़ा डिफरेंस है बहुत ज्यादा घट जावे, इफ साइलेंट चाहे जिस किना मर्जी छोटा लगे उस तो भी घट होवे, मतलब वही हो गया लोअर राइमन सम ते अपर राइमन सम दा सॉरी लोअर राइमन इंटीग्रल ते अपर राइमन इंटीग्रल हो जाएगा, जहां लोअर राइमन सम ते अपर राइमन सम किसी ना किसी पार्टीशन दे इक्वल ही हो जाएंगे तो दो फंक्शन की हो जाएगा रीमन इंटीग्रल, दिस इज वेरी मोस्ट इंपॉर्टेंट कंडीशन फॉर रीमन इंटीग्रल. तो ठीक है स्टूडेंट्स आज दे लिए सिर्फ इतना ही, तो नेक्स्ट लेक्चर के विच अपन डिस्कस करेंगे अगली कंटीन्यूअस फंक्शन इज रीमन इंटीग्रेबल, अगली मोनोटोनिक फंक्शन इज रीमन इंटीग्रेबल एंड कुछ कंटीन्यू पॉलीनोमियल फंक्शंस लेके कोना तो पहले लोअर राइमन सम फाइंड आउट करेंगे फिर अपर राइमन सम फाइंड आउट करेंगे फिर उसी तरह ही अपन इदी जड़ी है रिफाइनमेंट लेन दे लई नंबर ऑफ पार्टीशंस मतलब कह लो तुसी सब इंटरवल्स दी गिनती इनफिनिटी नु अप्रोच करा दे करेंगे तो लोअर राइमन सम जो होएगा लोअर राइमन डायगनल को अप्रोच कर जाए करेगा अपर राइमन सम अपर राइमन डायगनल को अप्रोच कर जाए करेगा जे तो मोस्ट ऑफ द टाइम मतलब पॉलीनोमियल्स दे विच दे इक्वली होन तो फिर फंक्शन का डबल रीमन इंटीग्रेबल हो जाएगा, तो इस कंडीशन को कीप इट इन माइंड बहुत सारी चीजें दे रहा हूं, थैंक यू वेरी मच, थैंक यू.